सल्लू अलल हबीब सल्लल्लाहु अलैहि वसल्लम। अस्सलामु अलैकुम दोस्तों, जैसा कि तुसी देख रहे हो कि गंदम मौजूद है। ਇਹ ਬਈ ਇਹਨੂੰ ਕਹਿ ਰਿਹਾ ਹੈ ਕਿ ਤੂੰ ਧਿਆਨ ਦੇ ਨਾਲ ਤੋੜੇ ਸੜਦਾ ਰਹੋ, ਮੈਂ ਥੱਲੋਂ ਦਾਣੇ ਪਰਾਂ ਕਰਨਾ ਤੇ ਨਾਲੇ ਕਸਟਮਰ ਨੂੰ ਡੀਲ ਕਰਨਾ। ਤੇ ਕੰਮ ਚੱਲ ਰਿਹਾ ਭਾਈ ਜਾਨ, ਸ਼ਾਮੀ 7:30 ਵਜੇ ਦਾ ਟਾਈਮ ਹੈ। जिस किसी भाई ਨੂੰ ਵੀ ਗੰਦਮ ਚਾਹੀਦੀ ਹੈ ਉਹ ਗੱਲਾ ਮੰਡੀ ਡਸਕਾ ਰੋਡ ਵਜ਼ੀਰਾਬਾਦ ਨਿਊ ਫਰੈਂਡ ਟ੍ਰੇਡਰਸ ਤੇ ਪਹੁੰਚ ਕੇ ਆਪਣੀ ਗੰਦਮ ਖਰੀਦ ਸਕਦੇ ਹੋ। ਇਹ ਸਾਹਮਣੇ 3-4 ਕਸਟਮਰ ਵੀ ਖੜੇ ਗਿਟਮਿਟ ਆਪਸ ਵਿੱਚ ਕਰ ਰਹੇ ਨੇ। ਲਿਹਾਜ਼ਾ ਜਿਸ ਕਿਸੇ ਭਾਈ ਨੂੰ ਵੀ ਗੰਦਮ ਚਾਹੀਦੀ ਹੈ ਉਹ ਜਲਦੀ ਜਲਦੀ ਪਹੁੰਚੋ ਤੇ ਗੰਦਮ ਖਰੀਦ ਕੇ ਲੈ ਜਾਓ। ਜਜ਼ਾਕ ਅੱਲਾ।